ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪਾਂ ਬਣਾਉਣ ਲੱਗੇ ਹਾਂ ਕਾਊਂਟਰ ਤੇ 6 ਫੁੱਟ ਬਾਈ 1.5 ਫੁੱਟ ਦਾ 2.5 ਫੁੱਟ ਉੱਚਾ ਤੇ ਬਹੁਤ ਘੈਂਟ ਕਾਊਂਟਰ ਬਣਨਾ ਸ਼ੀਸ਼ੇ ਵਾਲਾ ਬਣਨਾ ਹਨਾ ਤੇ ਹੈਗਾ ਗਲਾਈਆਂ ਵਾਲਾ ਹੈਗਾ ਗਲਾਈਆਂ ਬਹੁਤ ਨਹੀਂ ਆ ਤੇ ਸਾਰਾ ਤੁਹਾਨੂੰ ਦਿਖਾਵਾਂ ਵੀ ਕਿੱਦਾਂ ਅਸੀਂ ਬਣਾ ਰਹੇ ਹਾਂ ਕੀ ਸਮਾਨ ਲੱਗਿਆ ਸਾਈਜ਼ ਵਗੈਰਾ ਤੁਹਾਨੂੰ ਦੱਸਤਾ ਤੇ ਗਲਾਈਆਂ ਵਗੈਰਾ ਤੁਹਾਨੂੰ ਦਿਖਾਉਣੇ ਮੈਂ ਕਿ ਅਸੀਂ ਕੱਢ ਲਿਆ ਸਾਰੀਆਂ ਤੇ ਉਹ ਦੇਖੋ ਪਹਿਲਾਂ ਤੁਸੀਂ लो जी तो तुम देख सकते हो वह गलाइया असी कट लिया ये असी बोर्ड ले ने पहला दो बोर्ड ले ने 6-4 एक जो गलाइया वगैरह कट लिया है ना तो बाकी एक हो पिया गया 6-1.5 का तो सारा काउंटर वगैरह तुम बना के दसागे तो आ देखो आला काउंटर बना रहा ये आ फोटो पाती ना मैं ये आ देखो तो इदा का ही सारा बनना तो हम तुम दिखावे भी किदा असी बनाया है ना अज हम आप अगे काम करते हैं गलाइया असी कट लिया नहीं देखो आ 4 पीस जोड़े हुए ने गलाई कढ़ी असी 10 इंच की 10 इंच गलाई कढ़ी हैगी ते अगे वाला प्रोसैस तुहानू फिर दिखाउणे आ लो जी तो तुम देख सकते हो टक वगैरह असी देख लिया देखो पाने घटा के आ पे ने दो बोर्ड उत्ते वाला तो थले वाला गलाइया भी असी कट के उधरती गो पे दो ढांचा जो ठोकते हैं फिर थोड़ा दिखाने अगे की बने सकते हो ढांचा असी ठोकता ठीक है सारा तो वह गलाइया इधर है ना सारिया बन गई सही तो जो बोर्ड आया दोनों जोड़ के टक देते टक दे के पौनी पौनी ची घटा के इन्हों इधरों ठोकती है ये तो दोनों पास ठोकने तो बाद जी फटियां उधर लाइया हुई ने यह बाद च ला लिया सी तो इस तो बाद जो इतों आ चीज़ आ इतों दोनों साइज़ देख के उपरों सपोर्ट लाती सी सपोर्ट लाने तो बाद थोड़ी जी कुंज देख के उस तो बाद पाता आ बोर्ड तो ये बोर्ड पै गया तो अगे पार्टीशन वगैरह देखते हैं किमें पाना है ना तो फिर थोनू वह दसागे भी किमें पाया सारा तो बाकी ढांचा थोड़े सामने बन गया तो उदू बाद असी फ्लैक्सीबल प्लाई नहीं दिसला भी वह अंदर मोड़ दिए उदू बाद खड़ जाएगी है ना गलाइया तो उदू बाद फिर वो अंदरलियाँ ही मोड़ देंगे वो फिर इदू बाद पावे सपोर्टा सारिया सपोर्टा पावे तो फिर थोनू वह दिखाने है ना भी किस तरह पाइया सारा की बनया तो अगे वाला जो प्रोसैस है हम आप अगे ही कर देंगे तो फिर तुम दिखाने चलो सारा ढांचा फिर असी के रहन गुणिया गाणा सैट करके ना गुणिया गाणिया सारा सैट करके सही कर लिया सीगा ते थल्ले वाली प्लाई असी मोड़ती पहला थल्ले वाली प्लाई मोड़ती ते हुण तकरीबन ही खड़ गया हुण असी मोड़नी ने आलियां प्लाईयां अंदरलियां अंदरलियां मोड़ के इहदे विच पाउणा पार्टीशन एक सेंटर च ते उस तो बाद करके सारा काम तुहानूं फिर दिखाउणा वी की बणिया इहदा लो जी ते काउंटर दा काम चल रिहा अंदरली प्लाई लाती सी ते हुण लग्गियां बाहरली प्लाई लाउणा तो वैसे काबू जा गया है पूरा एन असी सकंजा सकुंजा बना के पूरा सैट करके रखा भी कोई फर्क ना रह जाए तो हम लाने बाहरली प्लाई बाहरली प्लाई ला के बस बाकी काम ए करा कलू तुम दिखावे की बने लो जी तुम देख रहे हो तो काउंटर का काम चल रहा तो आप जो लाया सन एक थले वाला तो एक उपरों बंद करने वाले रही आह पलाइया तो सनमैका वगैरह लाता तो ये सारा प्लाई तो वो भी अंदर लाता क्योंकि अंदर वाइट सनमैका लाया ना तो इदा दुक यदी निकल के आ रही है तो बाकी दुआ लाना से ग्रे सनमैका सनमैका भी लिया पाया
ਦੇਖ ਸਕਦੇ ਹੋ ਕਾਊਂਟਰ ਦਾ ਕੰਮ ਚੱਲ ਰਿਹਾ, ਉਹ ਰੈਡੀ ਹੋ ਗਿਆ ਕਾਊਂਟਰ। ਅਤੇ ਇਹਦੇ ਜਿਹੜਾ ਸਰਮੈਕਾ ਲਾਉਣਾ, ਸਰਮੈਕਾ ਲਾਉਣਾ ਗ੍ਰੇ ਕਲਰ ਦੇ ਨਾਲ ਵਾਈਟ, ਅਤੇ ਤੁਹਾਨੂੰ ਸਰਮੈਕੇ ਦਾ ਕਲਰ ਦਿਖਾਉਣੇ ਆ। ਜਿਹਦੇ ਤੁਸੀਂ ਦੇਖ ਰਹੇ ਹੋ ਅਤੇ ਕਾਊਂਟਰ ਦਾ ਕੰਮ ਚੱਲ ਰਿਹਾ ਹੈਗਾ, ਅਤੇ ਆਹ ਗਲਾਈਆਂ ਵਗੈਰਾ ਅਸੀਂ ਸਾਰੀਆਂ ਬਣਾ ਕੇ ਲਾ ਤੀਆਂ, ਅਤੇ ਇਸ ਤਰ੍ਹਾਂ ਵਗੈਰਾ ਵੱਢ ਲਈਆਂ। ਕਲਰ ਇਹਦਾ ਹੈਗਾ ਗ੍ਰੇ ਨਾਲ ਵਾਈਟ, ਅਤੇ ਇੱਦਾਂ ਦੀ ਲੁੱਕ ਨਿਕਲ ਕੇ ਆਈ ਹੈ ਜੀ। ਇੱਧਰ ਨਹੀਂ ਮਾੜਾ ਜਿਹਾ ਹਾਂ ਜੀ, ਆਹ ਦੇਖੋ, ਅਤੇ ਵੀਡੀਓ ਪੂਰੀ ਘੈਂਟ ਬਣਨੀ ਆ, ਟਾਈਮ ਤਾਂ ਲੱਗ ਰਿਹਾ। ਅਤੇ ਇਹਨੂੰ ਤੀਜਾ ਦਿਨ ਅੱਜ ਲੱਗੇ ਹੋਏ ਹਾਂ ਪੂਰੇ ਜੋਸ਼ ਨਾਲ। ਫਰੰਟ ਇੱਦਾਂ ਦਾ ਅਤੇ ਇੱਧਰੋਂ ਬਣੂ ਇਹ ਇੱਦਾਂ ਦਾ, ਅਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਕੀ ਬਣਿਆ ਇਹਦਾ ਸਿਸਟਮ। ਲਓ ਜੀ, ਕਾਊਂਟਰ ਦਾ ਕੰਮ ਚੱਲ ਰਿਹਾ, ਅਤੇ ਬਹੁਤ ਹੀ ਬਰੀਕੀ ਕੰਮ ਹੈ। ਅਤੇ ਜਿਵੇਂ ਆਹ ਪੱਤਰਾਂ ਨੇ ਆਹ ਵਾਲੀਆਂ ਸਾਰੀਆਂ, ਅਤੇ ਸਾਰੀਆਂ ਲਾ ਰਿਹਾ ਪੌਣੀ ਇੰਚੀ ਵਾਲੀਆਂ, ਫਿਰ ਉੱਪਰਲੇ ਪੀਸ ਲੱਗਣਗੇ। ਉਦੋਂ ਪਹਿਲਾਂ ਅਸੀਂ ਗਲਾਈਆਂ ਲਾ ਕੇ ਹਟਿਆਂਗੇ, ਬਹੁਤ ਟਾਈਮ ਲੱਗ ਗਿਆ ਇਹਨਾਂ ਨੂੰ, ਅਤੇ ਪਰ ਐਂ ਵੀ ਚੀਜ਼ ਸੋਹਣੀ ਬਣਨੀ ਆ, ਅਸੀਂ ਵੀ ਪੂਰਾ ਟਾਈਮ ਲਾ ਰਹੇ ਹਾਂ ਇਹਦੇ ਉੱਤੇ, ਵਧੀਆ ਚੀਜ਼ ਬਣਦੀ ਹੈ ਨਾ। ਅਤੇ ਹੁਣ ਅਸੀਂ ਲਾਉਣੇ ਨੇ ਆਹ ਸਾਈਡਾਂ ਵਾਲੇ ਪੀਸਾਂ ਵਾਲੇ ਗੋਲ, ਫਿਰ ਇਹਦੇ ਫਰੰਟ ਲੱਗਣਗੇ, ਇੱਦਾਂ ਬਣਨਾ ਸਾਰਾ ਇਹ, ਹੈ ਨਾ। ਅਤੇ ਆਹ ਦੇਖੋ, ਇੱਧਰ ਵੀ ਅਸੀਂ ਗਲਾਈਆਂ, ਇਹ ਅਸੀਂ ਲਾਉਣੀਆਂ ਨੇ ਗ੍ਰੇ ਰੰਗ ਦੀਆਂ। ਉੱਥੇ ਪੱਲਾ ਲੱਗੂਗਾ, ਥੱਲੇ ਚੱਲਦਾ ਕਰਨਾ, ਅਤੇ ਟਾਈਮ ਬਹੁਤ ਲੱਗ ਰਿਹਾ, ਪਰ ਐਂ ਵੀ ਘੈਂਟ ਚੀਜ਼ ਬਣਨੀ ਆ। ਅਤੇ ਹੁਣ ਦੇਖਦੇ ਹਾਂ ਅੱਗੇ ਕੀ ਬਣਦਾ। ਸਾਹਮਣੇ ਰਹਿੰਦਾ ਹਜੇ ਲਾਉਣ ਵਾਲਾ, ਉੱਥੇ ਹੁਣ ਅਸੀਂ ਲਾਵਾਂਗੇ ਸਨਮੈਕਾ, ਵਾਈਟ ਹੀ ਲਾਵਾਂਗੇ ਉੱਤੇ। ਅਤੇ ਇੱਧਰੋਂ ਤਾਂ ਲੱਗ ਰਿਹਾ ਇੱਦਾਂ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਅਤੇ ਬਾਕੀ ਸ਼ੀਸ਼ਾ ਵਗੈਰਾ ਪੈ ਗਿਆ, ਫਿਰ ਦਿਖਾਵਾਂਗੇ। ਅਤੇ ਇੱਧਰੋਂ ਲੱਗ ਰਿਹਾ ਇੱਦਾਂ ਦਾ, ਦੇਖੋ ਕਾਊਂਟਰ ਸਾਡਾ ਹੈਗਾ ਜਿਹੜਾ, ਉਹ ਰੈਡੀ ਹੋ ਗਿਆ। ਅਤੇ ਦੇਖੋ ਲੁੱਕ, ਦੇਖੋ ਕਿੰਨੀ ਸੋਹਣੀ ਨਿਕਲ ਕੇ ਆ ਰਹੀ ਹੈ ਨਾ। ਅਤੇ ਬਹੁਤ ਹੀ ਘੈਂਟ ਚੀਜ਼ ਬਣੀ ਆ, ਟਾਈਮ ਤਾਂ ਲੱਗ ਗਿਆ ਇਹਨੂੰ, 4-5 ਦਿਨ ਦੋ ਜਣਿਆਂ ਦੇ। ਅਤੇ ਬਾਕੀ ਜਿਹੜਾ ਮਟੀਰੀਅਲ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀ, ਸਨਮੈਕਾ ਵਗੈਰਾ ਲੱਗ ਗਿਆ ਆਪਣਾ, 2-2.5 ਸ਼ੀਟਾਂ ਲੱਗ ਗਈਆਂ ਸਨਮੈਕੇ ਦੀਆਂ, ਅਤੇ ਅੱਧੀ ਪੌਣੀ ਸ਼ੀਟ ਲੱਗ ਗਈ ਦੂਸਰੀ ਆਪਣੀ ਉਹਦੇ ਵਾਲੀ ਅੰਦਰ, ਜਿਹੜਾ ਆਪਾਂ ਵਾਈਟ ਸਨਮੈਕਾ ਲਾਉਣੇ ਹੁੰਦੇ ਆ। ਅਤੇ ਇਹਦੇ ਮਗਰ ਉਹ ਉੱਥੇ ਡਾਲਾ ਲੱਗਣਾ ਹੈ ਜੀ, ਉਹ ਲਾਇਆ ਪਿਆ ਸਾਨੇ, ਉਹ ਪਿਆ ਗਾ। ਅਤੇ ਉਦੋਂ ਬਾਅਦ ਇਹਦੇ ਪਾਉਣੇ ਆ ਸ਼ੀਸ਼ੇ ਸ਼ੂਸ਼ੇ, ਹੈ ਨਾ। ਅਤੇ ਇੱਕ ਅੱਧੀ ਵੀਡੀਓ ਆਪਾਂ ਹੋਰ ਇਹਦੀ ਬਣਾਵਾਂਗੇ, ਸ਼ੀਸ਼ੇ ਸ਼ੂਸ਼ੇ ਪਾ ਕੇ, ਅਤੇ ਪੂਰੀ ਘੈਂਟ ਚੀਜ਼ ਬਣ ਗਈ। ਦੇਖੋ ਲੁੱਕ, ਦੇਖੋ ਕਿੰਨੀ ਸੋਹਣੀ ਨਿਕਲ ਕੇ ਆ ਰਹੀ ਹੈ, ਬਿਲਕੁਲ ਸਿੰਪਲ, ਹੈ ਨਾ। ਅਤੇ ਬਾਕੀ ਤੁਹਾਨੂੰ ਫਿਰ ਦਿਖਾਉਣੇ ਆ। ਅਤੇ ਇੱਧਰ ਪਹਿਲਾਂ ਸਲਾਹ ਸੀਗੀ ਵੀ ਚੱਲਦਾ ਕਰਾਂਗੇ ਅੰਦਰਲੀ ਸਾਈਡ ਤੋਂ, ਅਤੇ ਇਹ ਚੱਲਦਾ ਨਹੀਂ ਕਰਿਆ ਹੈਗਾ, ਇੱਦਾਂ ਹੀ ਕਹਿੰਦੇ ਓਪਨ ਹੀ ਰੱਖ ਦਿੰਦੇ ਹਾਂ। ਅਤੇ ਆਹ ਸਾਰਾ ਅਸੀਂ ਡਾਰਕ ਲਾਇਆ ਸੀ, ਮੈਂ ਕਿਹਾ ਬਹੁਤ ਸੋਹਣਾ ਬਣ ਗਿਆ ਕਾਊਂਟਰ। ਅਤੇ ਬਾਕੀ ਹੁਣ ਆਪਾਂ ਤੁਹਾਨੂੰ ਜਦੋਂ ਐਨ ਰੈਡੀ ਹੋ ਗਿਆ ਉਦੋਂ ਬਾਅਦ ਦਿਖਾਵਾਂਗੇ, ਠੀਕ ਹੈ। ਬਾਕੀ ਤੁਹਾਡੇ ਸਾਹਮਣੇ ਦੇਖ ਹੀ ਲਓ, ਬਾਕੀ ਇਹਦਾ ਇੱਕ ਫਰਮਾ ਰਹਿੰਦਾ, ਉਹ ਅਸੀਂ ਫਰਮਾ ਬਣਾਉਣੇ ਹੁਣ। ਫਰਮਾ ਬਣਾਉਣ ਤੋਂ ਬਾਅਦ ਸ਼ੀਸ਼ੇ ਵਗੈਰਾ ਕੱਟਣੇ ਦੇ ਕੇ ਆਉਣੇ, ਅਤੇ ਬਾਕੀ ਫਿਰ ਮਿਲਦੇ ਹਾਂ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਾਊਂਟਰ ਆਪਣਾ ਰੈਡੀ ਹੋ ਗਿਆ, ਅਤੇ ਦੇਖੋ ਕਿੰਨੀ ਸੋਹਣੀ ਲੁੱਕ ਨਿਕਲ ਕੇ ਆਈ ਹੈ, ਹੈ ਨਾ। ਅਤੇ ਉੱਥੇ ਪਾਉਣਾ ਸ਼ੀਸ਼ਾ, ਸ਼ੀਸ਼ੇ ਦਾ ਕੰਮ ਰਹਿ ਗਿਆ, ਉਹ ਕੱਲ੍ਹ ਨੂੰ ਪਾ ਕੇ ਹੀ ਤੁਹਾਨੂੰ ਦਿਖਾ ਦਾਂਗੇ।
ਤੇ ਬਾਕੀ ਇਹਦਾ ਲੌਕ ਅਸੀਂ ਲਾਇਆ ਉਰੇ ਇੱਥੇ ਲਾਉਣਾ ਪੈ ਗਿਆ ਸਾਨੂੰ ਲੌਕ ਇੱਕ ਲਾਈਆਂ ਨੇ ਸੰਗਲੀਆਂ ਤੇ ਇਹਦਾ ਜਿਹੜਾ ਮੈਗਨੇਟ ਆ ਦੇਖੋ ਇੱਧਰੋਂ ਇੱਧਰ ਵੀ ਅਸੀਂ ਪੱਲਾ ਲਾਤਾ ਠੀਕ ਹੈ ਲੌਕ ਜੀ ਤੁਸੀਂ ਦੇਖ ਸਕਦੇ ਹੋ ਇੱਦਾਂ ਅਸੀਂ ਇਹਨੂੰ ਖੁੱਲਦਾ ਕਰਤਾ ਤੇ ਇਹਦੇ ਕੈਚਰ ਲਾਉਣੇ ਪੈ ਗਏ ਸਾਨੂੰ ਇਹਦੇ ਥੱਲੇ ਇੱਥੇ ਕੈਚਰ ਲਾਉਣਾ ਪੈ ਗਿਆ ਇਹਦਾ ਤੇ ਬਾਕੀ ਰੈਡੀ ਆ ਤੇ ਬਸ ਫਾਈਨਲ ਤੁਹਾਨੂੰ ਸ਼ੀਸ਼ਾ ਪਾ ਕੇ ਦਿਖਾ ਦਾਂਗੇ।